सब तो पहला लाल कलर के बटन नू प्रेस करो ते नाल ही बैल आइकन नू प्रेस कर दो। इस नाल की होगा असीं जिहड़ी वीडियो अपलोड करांगे उसकी थोनू जानकारी मिलती रहेगी। वाहिगुरू जी का खालसा वाहिगुरू जी की फतेह। स्वागत है तुहाडा साडा साडे यूट्यूब चैनल ते। अज असीं क्रिएटिव पटियाला शाही पग की वीडियो लैके आए हैं। पटियाला शाही पग आप अक्सर बनते होंगे बट जी पटियाला शाही पग कई बार जी नहीं बनी हुई सोहनी लगती बट जो आप उसमें थोड़े वजे तरीके बनीए तो वो जी पटियाला शाही पग भी जी वी लगती है बनी हुई। तो सिर्फ भी 15 मिनट की वीडियो है 14 मिनट कुछ सेकेंट की वीडियो में शुरू तो लैके एंड तक जरूर देखियो क्योंकि जीडिया असं थोड़ी टिप्स दे रहे हैं थोड़े लिए बहुत फायदेमंद हो थोड़े एक ही रिक्वेस्ट है कि वीडियो में शुरू तो लैके एंड तक जरूर देखियो। बाकी पहला लड़ लाना आपने इस दे दो लड़ बनाने हैं पेयर वाली टर्बन है भी 6 लड़ होंगे ने पग भी अपने पटियाला शाही तो अपने डबल डबल करके लड़ने लड़ लाने नहीं तो 5 लड़ अपने जो डबल डबल करके लाने तो एंड वाला लड़ जो सिंगल लाना पहला लड़ तुम देखा जिमें आप बना के ला ला दिता जी हूँ अपने उपरले पास जो पहला लड़ लाना सिंपल तरीका होंगे बट इस अपने अमृतसर वाई अमृतसर शाही वाला जो तरीका अपनाना बट इस जो अपना लड़ मोटे नहीं करने जिदा लड़ पाते हैं उदा ही पा देने हैं क्योंकि ये पग जी अद्धा ही सोनी लगती है बनी हुई। किन्ने भी लड़े कमेंट से कि पटियाला शाही पग की वीडियो लैके आओ लड़ा वाली तो अज असी उही वीडियो लैके हाजिर हुए हैं। क्रिएटिव पटियाला शाही पग की जी कि बहुत ही डिमांड है क्योंकि सिंपल आप लड़ पाने वो थोड़े अजक जो मतलब क्रेज नहीं रहा बट जो आप एक से दो लड़ बना के पाए होंने गैप दे के वो थोड़ी फेस के अकॉर्डिंग अच्छी लगती है पग बनी हुई। तो 7 मीटर की पग है फुल वैल कपड़ा है तो एक बार फिर कह देना चाहते मेरे वीडियो ने शुरू तो लैके एंड तक जरूर देखियो क्योंकि जिहड़ियां टिप्स ने ये थोनों फिर बाद पता नहीं लगती। दो लड़ देखो जी आप जो बात पा चुके हैं एक लड़ के दो लड़ बनाने ने हूँ अपने उपरले लड़ा से दूजा लड़ लाना पहले अपने जो थले वाला लड़ लाया से उन्होंने सैट कर देना हूँ मोटा पास उपर करना तो पतला वाला पास थले विमल का कपड़ा है मेरे फुल वैल 7 मीटर हूँ अपने सेंटर चो लड़न खड़ना सेंटर चो हल्का है पहले लड़न पिंच करके एक दे दो बनाने ने पतला या लड़ जिदा का भी सुपला लड़ बनता है तुम बना सकते हो। इस कोई यह ध्यान नहीं रखना कि पामल शाही वाग कि लड़न पूरा साफ बनाना है तुम देख सकते हो आप जिमें भी लड़ बने उस तरीके बना लिया तो हूँ अंगूठे तो उंगलों की मदद न उपर चक लेना जिते अपन दूजा लड़ लाया से उही जगह जड़ भी रख के इसमें लगाना है तुम देख सकते हो जे जड़ चो लड़ जे मोटे ने अपना इन्हों हाथ की पोजिशन जेड़े ठीक पोजिशन करांगे। तो जेकर वीडियो वधिया लगती है तो वीडियो में लाइक जरूर कर दिओ तो होर जिन्हें भी थोड़े यार मित्र जिन्हें भी भैन भरा जो भी थोड़े रिश्तेदार लगते हैं उन्होंने वीडियो जरूर शेयर कर दिओ ता जो वह भी यह टिप्स अपना सकन तो वधिया जी पग बननी स्टार्ट कर देन। बाकी तो साडा यही मीडिया पाउण दा यही कारण हुंदा है कि चाहते हैं कि पग्गां वाला पंजाब बने। 3 लड़ जिहड़े अपने वीरे पै चुके हैं हुण इहनां दी सफाई कर लो तुसीं देख सकते हो 3 लड़ अपनी वधिया शेप विच पै चुके हैं। तो एक गल होर तुहानूं दस देना चाहते हैं इस बार पग विच आपां ने कोई भी जिहड़ा बेस नहीं तैयार किया हुण जिहड़ी भी असीं पग दी वीडियो लैके आउंदे हाँ बिना बेस तो हुंदी है असीं कोई भी पग विच जिहड़ा बेस नहीं अपनाउंदे सिर्फ केस हुंदे हन तो उपर सिंपल बड़का हुंदा ते 50 वी तो तुसीं उह वीडियो भी देख सकते हो बेस वाली वीडियो उहदा लिंक जिहड़ा डिस्क्रिप्शन विच दे दांगे। हुण आपां ने उपरले पासों तीजा लड़ लाउणा है तो खब्बे पासों चौथा लड़ उप्पा पहला मोटे पासा उपर करना है तो पतला पासा थले वल नूं आजूगा तो हाथ नाल सफाई भी कर सकदे हो अंदर वल नूं लड़ां नूं फोल्ड करना है तां जो मोटाई विच लड़ ज़्यादा आ जाए। हुण आपां ने उपरों लड़ नूं अंदर वल नूं फोल्ड करना है तो जिथे आपां ने उपरले पासों दूजा लड़ लाया से उत्थे ला लेना है भी हुण आपां ने एक ते दो बनाने आ तो देख सकते हो जिदा भी साडा लड़ तैयार होया है उस तरीके आप लावे इन हम जो थले वाला कपड़ा है उन्होंने गूठे की मदद आपने चक के फोल्ड कर लेना है तो तुम एक गल का खास ध्यान रखना है कि जिते अपने हर एक लड़ फोल्ड किया है जी अपनी पगड़ी टूटी होंगी है मतलब विचकार वाली शेप उस जगह पर लड़न फोल्ड करना है ज़्यादा अगे लड़न नहीं फोल्ड करना क्योंकि पटियाला पग जी इन्नी ज़्यादा वधिया नहीं लगती उधर नूं हुण आपां ने लड़ लाउणा तो लड़ां नूं नाल दे नाल फोल्ड करदे रहो पिछे वल नूं
ਤਾਂ ਜੋ ਜਿਹੜੀ ਲੜਦੀ ਅਤੇ ਪੱਗ ਦੀ ਸ਼ੇਪ ਜਿਹੜੀ ਵਧੀਆ ਬਣਦੀ ਰਹੇ। ਚਾਰ ਲੜਾਂ ਵਿੱਚ ਤੁਸੀਂ ਦੇਖ ਸਕਦੇ ਪੱਗ ਦੀ ਸ਼ੇਪ ਜਿਹੜੀ ਬਣ ਚੁੱਕੀ ਹੈ। ਹੁਣ ਆਪਾਂ ਨੇ ਲੜ ਜਿਹੜੇ ਆ ਸਾਈਡ ਤੋਂ ਜੜ ਵਿੱਚ ਕਰਨੇ ਹਨ। ਬਾਕੀ ਜਿਵੇਂ ਜਿਹੜੇ ਵੀਰ ਹੁਣ ਤੱਕ ਵੀਡੀਓ ਦੇਖ ਰਹੇ ਨੇ ਵੀਰੇ, ਵੀਡੀਓ ਤੋਂ ਪੂਰਾ ਦੇਖਿਓ, ਕਿਉਂਕਿ ਟਿਪਸ ਜਿਹੜੀਆਂ ਅਸੀਂ ਦੇ ਰਹੇ ਹਾਂ ਬਾਅਦ ਵਿੱਚ ਤੁਹਾਨੂੰ ਦਿੱਕਤ ਆਉਂਦੀ ਹੈ, ਕਿਉਂਕਿ ਫਿਰ ਬਾਅਦ ਵਿੱਚ ਜਿਹੜੀ ਤੁਹਾਨੂੰ ਨਹੀਂ ਸਮਝ ਲੱਗਦੀ। ਹੁਣ ਬਾਅਦ ਨਾਲ ਆਪਾਂ ਲੜਾਂ ਨੂੰ ਸੈੱਟ ਕਰਨਾ ਜੜ ਵਿੱਚੋਂ ਵੀ। ਇਹ ਪੱਗ ਦਾ ਥੋੜ੍ਹਾ ਰੰਗ ਜ਼ਿਆਦਾ ਡਾਰਕ ਆ ਤਾਂ ਸ਼ੀਸ਼ਾ ਦੂਰ ਹੋਣ ਕਰਕੇ ਮੈਨੂੰ ਥੋੜ੍ਹਾ ਦਿਖ ਨਹੀਂ ਰਿਹਾ, ਤਾਂ ਮੈਂ ਨਾਲ ਸ਼ੀਸ਼ਾ ਲਾਇਆ ਹੋਇਆ ਉਸ ਵਿੱਚੋਂ ਵੀ ਹਲਕਾ ਹਲਕਾ ਦੇਖ ਰਿਹਾ, ਕਿਉਂਕਿ ਫਿਰ ਪੱਗ ਜਿਹੜੀ ਵਧੀਆ ਨਹੀਂ ਬੰਨੀ ਜਾਊਗੀ ਬਿਨਾਂ ਸ਼ੀਸ਼ੇ ਤੋਂ। ਸਾਹਮਣੇ ਕੈਮਰਾ ਲੱਗਿਆ ਹੋਇਆ, ਉਸ ਦੇ ਨਾਲ ਸ਼ੀਸ਼ਾ ਹੈ ਅਤੇ ਕੈਮਰਾ ਦੇ ਸ਼ੀਸ਼ੇ 'ਚ ਬਹੁਤ ਡਿਫਰੈਂਸ ਹੈ, ਤਾਂ ਮੈਨੂੰ ਪੱਗ ਜਿਹੜੀ ਥੋੜ੍ਹੀ ਘੱਟ ਦਿਸ ਰਹੀ ਹੈ। ਹੁਣ ਆਪਾਂ ਨੇ ਉੱਪਰਲੇ ਪਾਸਿਓਂ ਜਿਹੜਾ ਪੰਜਵਾਂ ਲੜ ਲਾਉਣਾ ਹੈ, ਪੰਜਵਾਂ ਲੜ ਲੱਗੂਗਾ ਵੀਰੇ ਹੁਣ ਪੱਗ ਦਾ। ਇਸ ਵਿੱਚ ਵੀ ਆਪਾਂ ਨੇ ਉਸ ਤਰੀਕੇ ਨਾਲ ਦੋ ਬਣਾਉਣੇ ਨੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਹੈ। ਉਂਗਲਾਂ ਦੀ ਮਦਦ ਨਾਲ ਪਿੰਚ ਕਰਦਿਆਂ ਹੋਇਆਂ ਅੰਦਰ ਵੱਲ ਨੂੰ ਫੋਲਡ ਕਰਨਾ, ਅਤੇ ਜਿਹੜਾ ਥੱਲੇ ਵਾਲੇ ਪਾਸਾ ਜਿਹੜਾ ਲਮਕ ਰਿਹਾ ਉਸ ਨੂੰ ਆਪਾਂ ਨੇ ਨਾਲ ਹੀ ਇਹਦੇ ਉੱਪਰ ਐਡਜਸਟ ਕਰ ਲੈਣਾ ਹੈ ਅੰਗੂਠੇ ਦੀ ਮਦਦ ਨਾਲ ਕਰੇ ਹੋਏ ਸਭ। ਹੁਣ ਆਪਾਂ ਨੇ ਜੜ ਦੇ ਵਿੱਚੋਂ ਅੰਗੂਠੇ ਨਾਲ ਚੱਕਣਾ ਲੜ, ਅਤੇ ਪੱਗ ਦੀ ਟੂਟੀ ਵੱਲ ਫੋਲਡ ਕਰਕੇ ਉੱਥੇ ਰੱਖ ਲੈਣਾ, ਅਤੇ ਥੱਲੇ ਵੱਲ ਨੂੰ ਫੋਲਡ ਕਰਨਾ, ਅੰਦਰ ਨੂੰ ਫੋਲਡ ਕਰ ਲਓ ਜਿਵੇਂ ਕਿ ਆਪਾਂ ਲੜ ਫੋਲਡ ਕਰ ਲਿਆ। ਪਿੱਛੇ ਵੱਲ ਨੂੰ ਵੀ ਨਾਲ ਦੇ ਨਾਲ ਹੋਲਡ ਕਰਦੇ ਰਹੋ। ਬਾਕੀ ਤੁਸੀਂ ਸਾਨੂੰ ਕਮੈਂਟ ਬੋਕਸ ਵਿੱਚ ਕੋਈ ਵੀ ਪ੍ਰੋਬਲਮ ਆਵੇ ਤਾਂ ਪੁੱਛ ਸਕਦੇ ਹੋ, ਅਤੇ ਨੈਕਸਟ ਟੋਪਿਕ ਕਿਹੜੀ ਵੀਡੀਓ ਲੈ ਕੇ ਆਈ ਇਹ ਵੀ ਸਾਨੂੰ ਦੱਸ ਸਕਦੇ ਹੋ। ਤੁਹਾਡੀ ਡਿਮਾਂਡ 'ਤੇ ਅਕਸਰ ਅਸੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਕਿ ਇਹ ਵੀ ਬਹੁਤ ਵੀਰਾਂ ਦੀ ਡਿਮਾਂਡ 'ਤੇ ਵੀਡੀਓ ਲੈ ਕੇ ਆਏ ਹਾਂ। ਪੰਜ ਲੜ ਪੈ ਚੁੱਕੇ ਹਨ, ਛੇ ਵੀ ਪੂਰੀ ਤਿਆਰ ਹੋ ਚੁੱਕੀ ਹੈ ਪਟਿਆਲੇ ਸ਼ੇਰ ਪੱਗ ਦੀ। ਹੁਣ ਆਪਾਂ ਨੇ ਬਾਜ ਦੀ ਮਦਦ ਲੈਣੀ ਹੈ, ਬਾਜ ਨਾਲ ਹੁਣ ਆਪਾਂ ਨੇ ਸਾਰੇ ਲੜ ਜਿਹੜੇ ਸੈੱਟ ਕਰਨੇ ਆ। ਬਾਜ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਯੂਜ਼ ਕਰਨਾ। ਅਕਸਰ ਕਈ ਵੀਰ ਬਾਜ ਨੂੰ ਬਹੁਤ ਜ਼ਿਆਦਾ ਟਾਇਟ ਤਰੀਕੇ ਨਾਲ ਵਰਤਦੇ ਹਨ ਅਤੇ ਲੜ ਜਿਹੜੇ ਆਪਣੇ ਖਰਾਬ ਹੋ ਜਾਂਦੇ ਹਨ। ਬਾਜ ਨੂੰ ਜਿਹੜਾ ਆਪਾਂ ਢਿੱਲਾ ਫੜਨਾ ਹੈ ਹੱਥ, ਕਿਉਂਕਿ ਪੱਗ ਨੂੰ ਜ਼ਿਆਦਾ ਟਾਇਟ ਬਾਜ ਨਹੀਂ ਫੇਰੀਦਾ ਹੁੰਦਾ। ਬਾਕੀ ਤੁਸੀਂ ਦੇਖ ਹੀ ਸਕਦੇ ਵੀਡੀਓ ਵੀ ਤੁਹਾਨੂੰ ਦਿਖਾਇਆ ਜਾ ਰਿਹਾ। ਬਾਕੀ ਵੀਰੇ ਜੇ ਤੁਸੀਂ ਹੁਣ ਤੱਕ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਦਿੱਤੇ ਗਏ ਰੈੱਡ ਕਲਰ ਦੇ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਨਾਲ ਹੀ ਬੈੱਲ ਆਈਕਨ ਬਣੀ ਹੋਊਗੀ ਉਹਨੂੰ ਵੀ ਪ੍ਰੈੱਸ ਕਰ ਲਓ, ਕਿਉਂਕਿ ਸਾਡੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੂਗੀ। ਤੁਸੀਂ ਉੱਪਰੋਂ ਵੀ ਲੜ ਦੇਖ ਸਕਦੇ ਹੋ, ਬਿਲਕੁਲ ਸਾਫ਼ ਲੱਗ ਰਹੇ ਨੇ। ਟਿਪਸ ਨੂੰ ਨਾਲ ਦੇ ਨਾਲ ਫੋਲੋ ਕਰਿਆ ਕਰੋ। ਕਈ ਵੀਰ ਵੀਡੀਓ ਨੂੰ ਪੂਰਾ ਨਹੀਂ ਦੇਖਦੇ ਅਤੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਅਤੇ ਬਾਅਦ ਵਿੱਚ ਉਹ ਫਿਰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਮੋਟਾ ਪਾਸਾ ਉੱਪਰ ਕਰਨਾ ਹੈ ਇਹ ਵੀ ਲੜ ਵਿੱਚ। ਇਹ ਲੜ ਆਪਾਂ ਜਿਸ 'ਚੋਂ ਦੋ ਲੜ ਨਹੀਂ ਬਣਾਉਣੇ, ਇਹ ਲੜ ਆਪਾਂ ਨੇ ਸਿੰਪਲ ਲਾਉਣਾ ਹੈ, ਕਿਉਂਕਿ ਇਹ ਪੱਗ ਦੀ ਸ਼ੇਪ ਇਹ ਲੜ ਨਾਲ ਬਣਦੀ ਆ। ਤੁਸੀਂ ਜੇ ਚਾਹੋ ਤਾਂ ਬਣਾ ਵੀ ਸਕਦੇ ਹੋ, ਬਟ ਜੜ ਜਿਹੜੀ ਆਪਣੀ ਜੜ 'ਚੋਂ ਡੱਬੀ ਹੁੰਦੀ ਹੈ ਉਹ ਵਧੀਆ ਨਹੀਂ ਲੱਗਦੀ, ਤਾਂ ਇਸ ਨੂੰ ਸਿੱਧਾ ਲੜ ਲਾਉਣਾ ਹੀ ਜਿਹੜਾ ਵਧੀਆ ਲੱਗਦਾ ਹੈ। ਸ਼ੇਪ ਤੁਸੀਂ ਦੇਖ ਸਕਦੇ ਹੋ ਪੱਗ ਦੀ। ਹੁਣ ਆਪਾਂ ਨੇ ਜਿਹੜੀ ਟੂਟੀ ਹੈ ਪੱਗ ਦੀ ਜਿੱਥੇ ਆਪਾਂ ਨੇ ਸਾਰੇ ਲੜ ਫੋਲਡ ਕੀਤੇ ਹਨ ਉਹੀ ਜਗ੍ਹਾ 'ਤੇ ਇਹਨੂੰ ਵੀ ਫੋਲਡ ਕਰ ਲੈਣਾ, ਬਸ ਥੋੜ੍ਹਾ ਜਿਹਾ ਡਿਫਰੈਂਸ ਦੇਣਾ ਹੈ ਉਹ ਲੜਾਂ 'ਚੋਂ। ਅੰਦਰ ਵੱਲ ਨੂੰ ਫੋਲਡ ਕਰ ਲਓ ਪਹਿਲਾਂ, ਹੁਣ ਪਿੱਛੋਂ ਫੋਲਡ ਕਰਨਾ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਸ਼ੀਸ਼ੇ ਅਤੇ ਕੈਮਰੇ ਵਿੱਚ ਬਹੁਤ ਡਿਫਰੈਂਸ ਹੈ, ਤਾਂ ਕਰਕੇ ਮੈਂ ਥੋੜ੍ਹਾ ਉੱਧਰ ਵੀ ਧਿਆਨ ਦੇ ਰਿਹਾ ਕਿਉਂਕਿ ਮੈਨੂੰ ਦਿਖ ਨਹੀਂ ਰਿਹਾ ਪੱਗ ਕਿੱਦਾਂ ਬਣ ਰਿਹਾ ਮੈਂ। ਬਾਕੀ ਤਾਂ ਵੀ ਫਿਲਹਾਲ ਵਧੀਆ ਪੱਗ ਆ ਰਹੀ ਹੈ, ਕਿਉਂਕਿ ਮੈਂ ਸ਼ੀਸ਼ਾ ਦੂਰ ਹੋਣ ਕਰਕੇ ਮੈਨੂੰ ਲੜ ਨਹੀਂ ਦਿਖ ਰਹੇ, ਡਾਰਕ ਰੰਗ ਹੈ ਪੱਗ ਦਾ। ਹੁਣ ਜਿੱਦਾਂ ਵੀ ਇਹ ਲੜ ਲੱਗਦਾ ਆਪਾਂ ਨੇ ਲਗਾ ਲੈਣਾ, ਕਿਉਂਕਿ ਬਾਅਦ ਵਿੱਚ ਬਾਜ ਦੀ ਮਦਦ ਨਾਲ ਆਪਾਂ ਸੈੱਟ ਵੀ ਕਰ ਸਕਦੇ ਹਾਂ ਲੜ ਨੂੰ। ਫਿਲਹਾਲ ਤੁਸੀਂ ਜਿੱਦਾਂ ਲੜ ਲੱਗਦਾ ਉੱਦਾਂ ਲਗਾ ਸਕਦੇ ਹੋ। ਲੜ ਨੂੰ ਥੋੜ੍ਹਾ ਜਿਹਾ ਖਿੱਚਣਾ,
ਮੂੰਹ ਵਿੱਚ ਰੱਖ ਕੇ ਲੜਨ ਨੂੰ ਪਹਿਲਾਂ ਸਾਰੇ ਜਿਹੜੇ ਲੜਨੇ ਆ ਸੈੱਟ ਕਰ ਲਓ। ਸ਼ੇਪ ਤੁਸੀਂ ਦੇਖ ਸਕਦੇ ਪੱਗ ਦੀ ਜਿਹੜੀ ਵਧੀਆ ਤਰੀਕੇ ਨਾਲ ਤਿਆਰ ਹੋ ਗਈ ਆ। ਉਰੇ ਆ ਕੇ ਕਈ ਵੀ ਅਕਸਰ ਗਲਤੀ ਕਰਦੇ ਹਨ, ਉਹ ਹੱਥ ਨਹੀਂ ਫੇਰਦੇ ਪੱਗ ਨੂੰ ਜਿੱਦਾਂ ਲੜ ਲੱਗੇ ਹਨ ਉਸ ਤਰੀਕੇ ਨਾਲ ਲੱਗੇ ਰਹਿਣ ਦਿੰਦੇ ਹਨ ਅਤੇ ਪੱਗ ਦੀ ਸ਼ੇਪ ਥੋੜ੍ਹੀ ਵਿਗੜ ਜਾਂਦੀ ਆ ਲਾਸਟ ਲੜ ਲਾਉਣ ਨਾਲ। ਤੁਸੀਂ ਜਿੱਦਾਂ ਹੱਥ ਤੁਸੀਂ ਦੇਖ ਸਕਦੇ ਉੱਦਾਂ ਦੀ ਪੋਜੀਸ਼ਨ, ਉੱਦਾਂ ਪਹਿਲਾਂ ਲੜਾਂ ਨੂੰ ਫੋਲਡ ਕਰ ਦਿਓ ਅੰਦਰ ਵੱਲ ਨੂੰ, ਇੱਦਾਂ ਪੱਗ ਦੀ ਸ਼ੇਪ। ਹੁਣ ਆਪਾਂ ਨੇ ਹੱਥ ਪਾ ਕੇ ਬਾਹਰ ਨੂੰ ਕੱਢਣੀ ਆ ਪੱਗ ਅੰਦਰੋਂ। ਸ਼ੇਪ ਤੁਸੀਂ ਦੇਖ ਸਕਦੇ ਹੋ ਪੱਗ ਦੀ, ਪਜਾਸ਼ ਹੋਈ ਪੱਗ ਦੀ ਜਿਹੜੀ ਆਪਣੀ ਕ੍ਰੀਏਟਿਵ ਦੀ ਪੂਰੀ ਵਧੀਆ ਪੋਜੀਸ਼ਨ ਵਿੱਚ ਜਿਹੜੀ ਤਿਆਰ ਹੋ ਗਈ ਆ। ਹੁਣ ਆਪਾਂ ਨੇ ਪਹਿਲਾਂ ਇਹ ਲੜਾਂ ਨੂੰ ਬਰਾਬਰ ਕਰ ਲੈਣਾ ਹੈ ਅਤੇ ਜਿਹੜਾ ਲਾਸਟ ਲੜਾ ਹੈ ਉਹਨੂੰ ਸਾਫ਼ ਕਰਕੇ ਰੱਖਣਾ ਹੈ ਪਹਿਲਾਂ, ਅਤੇ ਜਿਹੜਾ ਸੀਨ ਵਾਲਾ ਪਾਸਾ ਹੈ ਉੱਪਰ ਵੱਲ ਨੂੰ ਰੱਖਣਾ ਹੈ ਅਤੇ ਜਿਹੜਾ ਧਾਗਿਆਂ ਜਿਹੇ ਵਾਲਾ ਪਾਸਾ ਜਿਵੇਂ ਆਪਾਂ ਕਹਿ ਰਹੇ ਹਾਂ ਫਟਿਆ ਹੋਇਆ ਪਾਸਾ ਥੋੜ੍ਹਾ ਮਤਲਬ ਜਿਸ 'ਚੋਂ ਉਦੜਿਆ ਹੋਇਆ ਹੁੰਦਾ ਜਿਸ 'ਚ ਮਤਲਬ ਧਾਗੇ ਨਿਕਲਦੇ ਹਨ ਉਹ ਥੱਲੇ ਵੱਲ ਨੂੰ ਕਰਕੇ ਅੰਦਰ ਨੂੰ ਹੋਲਡ ਕਰ ਲੈਣਾ ਹੈ। ਅਤੇ ਹੁਣ ਤੁਸੀਂ ਉਰੇ ਪੱਗ ਵੀ ਲਗਾ ਸਕਦੇ ਹੋ ਟੂਟੀ ਜਿੱਥੇ ਆਪਣੀ ਪੱਗ ਦੀ ਟੂਟੀ ਬਣਦੀ ਹੈ। ਪੱਗ ਪਿੰਨ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਅਕਸਰ ਵੀਰਾਂ ਦੇ ਕਮੈਂਟ ਆਉਂਦੇ ਹਨ ਕਿ ਪੱਗ ਪਿੰਨ ਕਿਹੜੀ ਯੂਜ਼ ਕਰੀਏ। ਪੱਗ ਪਿੰਨ ਕੋਈ ਵੀ ਯੂਜ਼ ਕਰ ਸਕਦੇ ਹੋ ਕਿਉਂਕਿ ਪੱਗ ਪਿੰਨ ਦਾ ਇੰਨਾ ਕੋਈ ਖਾਸ ਜਿਹੜਾ ਨਹੀਂ ਹੁੰਦਾ। ਹੁਣ ਆਪਾਂ ਨੇ ਜਿਹੜੀ ਟੂਟੀ ਆ ਪੱਗ ਦੀ ਉੱਥੇ ਪੱਗ ਪਿੰਨ ਲਾਉਣੀ ਹੈ, ਪਹਿਲਾਂ ਬਾਜ ਫੇਰ ਲਓ ਤਾਂ ਜੋ ਵਾਲ ਨਿਕਲ ਜਾਣ। ਹੁਣ ਅੰਗੂਠੇ ਦੀ ਮਦਦ ਨਾਲ ਪਹਿਲਾਂ ਇਹ ਲੜ ਨੂੰ ਫੜਨਾ ਹੈ, ਇਸ ਵਿੱਚ ਵੱਟ ਕ੍ਰੀਏਟ ਕਰਕੇ ਪਹਿਲਾਂ ਹਲਕਾ ਜਿਹਾ ਫੋਲਡ ਕਰਕੇ ਉਰੇ ਪੱਗ ਪਿੰਨ ਲਾਉਣੀ ਹੈ। ਪੱਗ ਪਿੰਨ ਲਗਾ ਕੇ ਵੀ ਤੁਸੀਂ ਲੜਨ ਨੂੰ ਜਿਹੜਾ ਮੋੜ ਸਕਦੇ ਹੋ। ਹੁਣ ਆਪਾਂ ਨੇ ਜਿਹੜੀ ਸਿੰਪਲੀ ਟੂਟੀ ਵਾਲੀ ਸਾਈਡ ਜਿਹੜੀ ਆ ਪੱਗ ਪਿੰਨ ਲਾਉਣੀ ਹੈ ਅਤੇ ਲੜਨ ਨੂੰ ਜਿਹੜਾ ਮੋੜਨਾ ਹੈ ਜਿਹਨੂੰ ਆਪਾਂ ਕਹਿ ਰਹਿੰਦੇ ਹਾਂ ਬਰੋੜੀ ਦੇਣੀ ਆ। ਅਤੇ ਬਾਕੀ ਅੱਜ ਦੀ ਵੀਡੀਓ ਜਿਹੜੀ ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ ਹੋਊਗੀ, ਜੇਕਰ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਆਪਣੇ ਜਿੰਨੇ ਵੀ ਮੈਂਬਰ ਫੈਮਿਲੀ ਮੈਂਬਰ ਜਾਂ ਕੋਈ ਵੀ ਯਾਰ ਦੋਸਤ ਕੋਈ ਵੀ ਤੁਹਾਡੀ ਫੈਮਿਲੀ 'ਚ ਹੋਵੇ ਉਹਨਾਂ ਨੂੰ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਨੂੰ ਵੀ ਕੁਝ ਨਵਾਂ ਸਿੱਖਣ ਨੂੰ ਮਿਲ ਸਕੇ। ਬਾਕੀ ਜਿਹੜੇ ਵੀ ਦੇਖਦੇ ਹਨ ਸਾਡੀ ਵੀਡੀਓ ਉਹਨਾਂ ਨੂੰ ਇਹ ਦੱਸਿਆ ਕਰੋ ਕਿ ਸਾਡੀ ਵੀਡੀਓ ਨੂੰ ਪੂਰਾ ਦੇਖਿਆ ਕਰਨ, ਕਿਉਂਕਿ ਇਸ ਵਿੱਚ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਟਿਪਸ ਦਿੱਤੀਆਂ ਹੁੰਦੀਆਂ ਹਨ ਅਤੇ ਉਹ ਟਿਪਸ ਨੂੰ ਫੋਲੋ ਕਰਕੇ ਪੱਗ ਦੀ ਵੀਡੀਓ ਦੇਖਿਆ ਕਰੋ। ਉਸ ਨਾਲ ਇਹ ਹੋਵੇਗਾ ਕਿ ਜਿਹੜੀ ਤੁਹਾਨੂੰ ਪ੍ਰੋਬਲਮ ਹੁੰਦੀ ਆ ਪੱਗ ਬੰਨਣ ਵਿੱਚ ਉਹ ਜਿਹੜੀ ਦੂਰ ਹੋ ਜੂਗੀ। ਸ਼ੇਪ ਤੁਸੀਂ ਦੇਖ ਸਕਦੇ ਪੱਗ ਦੀ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋ ਗਈ ਆ, ਇਹ ਅਸਲੀ ਸ਼ੇਪ ਹੁੰਦੀ ਹੈ ਜਿਹੜੀ ਪਟਿਆਲਾ ਸ਼ੇਪ ਪੱਗ ਦੀ। ਹੁਣ ਉੱਪਰ ਪੱਗ ਪਿੰਨ ਲਗਾ ਲਓ। ਬਾਕੀ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓ ਨੂੰ ਪਹਿਲਾਂ ਵੀ ਦੇਖਿਆ ਸੀ ਅਤੇ ਹੁਣ ਵੀ ਦੇਖ ਰਹੇ ਹੋ ਤਾਂ ਖਾਲੀ ਹੱਥ ਨਾ ਜਾਇਓ ਵੀਰੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਨੇ ਟੂਟੀ 'ਚੋਂ ਲੜ ਅੰਦਰ ਕਰ ਲੈਣੇ ਹਨ। ਹੁਣ ਜਿਹੜੀ ਜਗ੍ਹਾ 'ਤੇ ਵੜ ਪਏ ਹੋਏ ਹਨ ਆਪਾਂ ਬਾਜ ਫੇਰ ਕੇ ਉਹਨੂੰ ਸਾਫ਼ ਵੀ ਕਰ ਸਕਦੇ ਹਾਂ। ਹੁਣ ਆਪਾਂ ਨੇ ਸਿਰ ਢੱਕਣਾ ਹੈ ਵੀਰੇ ਅਤੇ ਥੋੜ੍ਹਾ ਜਿਹਾ ਜਿਹੜਾ ਆਪਣੀ ਜਿਹੜੀ ਪੱਗ ਦੀ ਟੂਟੀ ਜਿਹੜੀ ਆ ਥੋੜ੍ਹੀ ਟੇਢੀ ਬਣ ਰਹੀ ਆ, ਆਪਾਂ ਇਸ ਨੂੰ ਬਾਜ ਨਾਲ ਸੈੱਟ ਕਰ ਸਕਦੇ ਹਾਂ। ਬਾਕੀ ਹੁਣ ਆਪਾਂ ਸਿੰਪਲੀ ਸੀ ਢੱਕਾਂਗੇ। ਸੀ ਢੱਕਣ ਦਾ ਤਰੀਕਾ ਤੁਹਾਨੂੰ ਪਤਾ ਹੈ, ਪਹਿਲਾਂ ਲੜਨ ਨੂੰ ਹਲਕਾ ਆ ਉੱਪਰੋਂ ਖਿੱਚਣਾ ਹੈ ਅਤੇ ਉਸਨੂੰ ਸਾਰੀ ਜਗ੍ਹਾ 'ਤੇ ਜਿਹੜਾ ਫੈਲਾ ਲੈਣਾ ਹੈ ਅਤੇ ਉਂਗਲਾਂ ਦੀ ਮਦਦ ਨਾਲ ਉਹਨੂੰ ਫੋਲਡ ਕਰ ਲੈਣਾ ਹੈ ਅਤੇ ਪਿੱਛੋਂ ਲੜ ਖਿੱਚ ਕੇ ਰੱਖਣਾ ਹੈ। ਸਿਰ ਆਪਣਾ ਪੂਰਾ ਢੱਕਿਆ ਗਿਆ ਵੀਰੇ ਪੱਗ ਦਾ। ਪੱਗ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਹੈ ਸਜਾਈ ਗਈ ਹੈ। ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ ਵੀਰੇ ਲਾਈਕ ਤਾਂ ਕਰੋਗੇ ਹੀ ਕਰੋਗੇ, ਬਟ ਵੀਡੀਓ ਨੂੰ ਸਾਡੀ ਇੱਕ ਰਿਕੁਐਸਟ ਹੈ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਡੀ ਸਪੋਰਟ ਨਾਲ ਅਸੀਂ ਅੱਗੇ ਵਧਾਂਗੇ ਅਤੇ ਤੁਹਾਨੂੰ ਪਤਾ ਹੈ ਜਿਵੇਂ ਕਿ ਅਸੀਂ ਤੁਹਾਡੀ ਡਿਮਾਂਡ 'ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।